ਭਾਰਤ ਦੇ ਸਾਬਕਾ ਕੇਂਦਰੀ ਵਿੱਤ ਮੰਤਰੀ ਅਰੁਣ ਜੇਤਲੀ ਦਾ ਦੇਹਾਂਤ ਹੋ ਗਿਆ। ਪਿਛਲੇ ਕਈ ਦਿਨਾਂ ਤੋਂ ਆਲ ਇੰਡੀਆ ਮੈਡੀਕਲ ਇੰਸਟੀਚਿਊਟ ਆਫ ਸਾਇੰਸਿਸ ਦੇ ਵਿੱਚ ਜੇਤਲੀ ਦਾਖਲ ਸਨ। ਅਰੁਣ ਜੇਤਲੀ ਨੂੰ ਰੱਖਿਆ ਪ੍ਰਣਾਲੀ ਉੱਪਰ ਰੱਖਿਆ ਗਿਆ ਸੀ। 66 ਸਾਲਾ ਜੇਤਲੀ ਦੀ ਦੇਖਰੇਖ ਵਾਸਤੇ ਮਾਹਿਰ ਡਾਕਟਰਾਂ ਦੀ ਟੀਮ ਤਾਇਨਾਤ ਕੀਤੀ ਗਈ ਸੀ। ਅਰੁਣ ਜੇਤਲੀ ਪੇਸ਼ੇ ਤੋਂ ਵਕੀਲ ਸੀ ਅਤੇ 2019 ਦੀਆਂ ਚੋਣਾਂ ਲੜਨ ਤੋਂ ਜੇਤਲੀ ਨੇ ਇਨਕਾਰ ਕਰ ਦਿੱਤਾ ਸੀ ਅਤੇ ਨਾ ਹੀ ਮੰਤਰੀ ਮੰਡਲ ਦੇ ਵਿੱਚ ਹਿੱਸਾ ਲਿਆ ਸੀ। ਜੇਤਲੀ ਆਪਣੇ ਗੁਰਦੇ ਦਾ ਆਪਰੇਸ਼ਨ ਵੀ ਕਰਵਾ ਚੁੱਕੇ ਹਨ। 2014 ਵਿੱਚ ਉਨ੍ਹਾਂ ਨੂੰ ਡਾਇਬੀਟੀਜ਼ ਦੇ ਰੋਗ ਨਾਲ ਭਾਰ ਵਧਣ ਕਾਰਨ ਬੈਰੀਐਟ੍ਰਿਕ ਸਰਜਰੀ ਕਰਵਾਉਣੀ ਪਈ ਸੀ। ਸਾਲ 2009 ਤੋਂ 2014 ਤੱਕ ਜੇਤਲੀ ਨੇ ਰਾਜ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਵਜੋਂ ਸੇਵਾ ਨਿਭਾਈ। ਉਹ ਭਾਰਤ ਦੀ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਰਹੇ। 26 ਮਈ 2014 ਦੇ ਵਿੱਚ ਜੇਤਲੀ ਨੂੰ ਮੋਦੀ ਕੈਬਨਿਟ ਦੇ ਵਿੱਚ ਵਿੱਤ ਮੰਤਰੀ, ਕਾਰਪੋਰੇਟ ਮਾਮਲਿਆਂ ਦੇ ਮੰਤਰੀ ਅਤੇ ਰੱਖਿਆ ਮੰਤਰੀ ਵਜੋਂ ਚੁਣਿਆ ਗਿਆ। ਅਰੁਣ ਜੇਤਲੀ ਦਾ ਘਾਟਾ ਨਾ ਪੂਰਾ ਹੋਣ ਵਾਲਾ ਹੈ। ਅਦਾਰਾ ਜੀਤ ਅਰੁਣ ਜੇਤਲੀ ਨੂੰ ਭਾਵਭਿੰਨੀ ਸ਼ਰਧਾਂਜਲੀ ਭੇਂਟ ਕਰਦਾ ਹੈ।